नमस्कार दोस्तों, मैं थोड़ा दोस्त मनु मोड़ ते भारतीय संविधान के रिलेटेड आप एक क्लास पहला कर चुके हैं, जिस विच आप संविधान के 22 भागों में पहले भाग में आने वाले 4 आर्टिकलों को कवर किया सी। जे वो वीडियो तुसी नहीं देखी तो वीडियो के एंड विच तुहानू एक वीडियो का लिंक मैं दे देंगा, जाके एक बार इसनों विजिट जरूर कर लो। दोस्तों काफ़ी बच्चे मैं कह रहे हैं कि सर स्लाइड बना के प्रोवाइड कराया करो। देखो दोस्तों, स्लाइड बना के भी यही जो मटीरियल होंगे तो प्रोवाइड करवाना, बस स्लाइड जो बना तो उस 2-3 घंटे फालतू के लग जाते हैं, तो करके तो वीडियो लेट मिल रही है। इस करके मेरी कोशिश रहती है कि जल्दी तो जल्दी तुम्हें तो वीडियो प्रोवाइड करावा। इस करके मैं यह तरीका बिल्कुल ही फर्स्ट तो बिल्कुल स्लाइड नालों बैटर तरीका लगे, इस करके अज तो इस तरीके मैं क्लास प्रोवाइड कराया करा। दोस्तों संविधान का पहला भाग के 4 आर्टिकल को कवर करने तो बाद हम एक बार आप जान लें कि इंडियन सिटीजनशिप यानी भारतीय नागरिकता की होंगी है। यह एक विशेष तरह का अधिकार होंगे है जो देश में रह रहे हैं, जिवें आप भारत के नागरिक हाँ तो अपने को एक सर्टिफिकेट के रूप में, जिवें आप वोटर कार्ड, आधार कार्ड या पैन कार्ड लगा लो, उस दे रूप में आपको मिल जाता है। हुण जेकर कोई विदेशी व्यक्ति फॉरन तो कोई व्यक्ति आता है तो कुछ महीने भारत में रहा है, इसका मतलब यह नहीं होंगे कि उसको भी भारत का नागरिक घोषित कर दिया जाएगा। वह सिर्फ भारत में घूमन का अधिकार रख सकता है, खाने पीने का अधिकार रख सकता है, इस रिलेटेड उसको कोई रोक टोक नहीं होगी। पर जो भारत के नागरिक ने सिर्फ उन्होंने ही भारत में गवर्नमेंट जॉब या पोलिटिक्स में इंटर कर वोट पाने का अधिकार होंगे है, तो जो भी फॉरन तो आता है भारत में वह घूमन का हक रखता है, बट ना तो अपने भारत में वो गवर्नमेंट जॉब कर सकता, मतलब हाई लेवल की कोई जॉब कर सकता, ना ही पीएम या राष्ट्रपति कुछ इस तरह की कोई पोस्ट ली या पॉलिटिक्स डिपार्टमेंट में कुछ बन सकता है। तो करके ये जो राइट्स होंगे ने वोट का अधिकार, गवर्नमेंट जॉब लैन का, हाई पोस्ट पर जाने का, मतलब कि कोई यूपीएससी वगैरह क्लीयर करने का एग्जाम या चुनाव लड़न का अधिकार सिर्फ इंडियन नागरिकता वाले लोग ही इसमें कर सकते हैं। एग्जाम में काफ़ी बार पूछा गया कि सिटीजन वर्ड है जो नागरिकता वर्ड है वह सब तो पहले किसने यूज़ किया, तो अरस्तू नामक साइंटिस्ट से जिन्हों आप एरिस्टोटल के नाम नाल भी जानते हैं, इन्होंने सब तो पहले जो नागरिकता वर्ड की खोज की सी। एंड भारतीय संविधान जो सिटीजनशिप वर्ड है वह किस भाग में लिखा, वह भाग नंबर 2 लिखा है, जिस बारे हम आप डिटेल में पढ़ लेना है कि भारतीय संविधान नागरिकता बारे किहड़े-किहड़े कानून बने से किहड़े-किहड़े बनाए गए हैं। एंड दोस्तों अगे चलन तो पहले एक छोटी जी इनफॉर्मेशन तो ले, जो तुम कंप्यूटर पोलिटी जनरल साइंस पंजाब जीके एंड कल्चर एंड डिजिटल लिटरेसी रिलेटेड इंपोर्टेंट क्वेश्चन की पीडीएफ फाइल में परचेज़ करना चाहते हो, जिसका प्राइस सिर्फ 44 रुपीज़ है, तो यह मेरा इंस्टाग्राम आईडी नंबर है, इससे मैं फॉलो करके मेरे नाल गल करके पूरी जानकारी लैके फिर तुम इस इंपोर्टेंट पीडीएफ फाइल में बाय कर सकते हो। काफ़ी कैंडी डेट ने यह पीडीएफ फाइल ऑलरेडी बाय कर रही है, जो तुम भी अपने एग्जाम की तैयारी में परफेक्ट बनाना चाहते हो तो इस पीडीएफ फाइल में जरूर खरीद लो। क्योंकि दोस्तों आप गल कर लेना भारतीय संविधान भाग दूजे जेडे कि आर्टिकल्स ने 5 तो लैके 11 तक आर्टिकल जेडे भाग दूजे लिखे हुए हैं, जिस नागरिकता रिलेटड कानून भी दर्शाए गए हैं। तो सब तो पहला जी एग्जाम में क्वेश्चन बन जाता है कि आर्टिकल 5 की लिखा हुआ है, तो संविधान नागरिकता के नियम लागू करता है, यह 26 जनवरी 1950 लागू होया से, मतलब आर्टिकल 5 आपू जो अपने भारत में नागरिकता के अधिकार, इन्हों के राइट्स से इन्हों के हक पूरे डिटेल आपको जानकारी दिता है। आर्टिकल 5 के अकॉर्डिंग कौन भारत का नागरिक है, जेकर किसी का जन्म भारत में होया है तो वह ऑलरेडी भारत का नागरिकता का हकदार बनता है, जेकर माता पिता का जन्म भारत में होया तो भी जो भारत की नागरिकता उस बच्चे को मिल जाती है। तो इस तो इलावा गल करिए संविधान लागू होने तो 5 साल तो पहला जे कोई भारत में रह रहा है किसी भी देश तो आके संविधान लागू होने तो पहला, मतलब 26 जनवरी 1950 तो पहला किसी भी देश तो आके भारत में रह रहा है, तो जे वह डिमांड करता है कि मैनू भी भारत की नागरिकता की जरूरत है तो उसनू भी इस आर्टिकल 5 के अकॉर्डिंग भारत की नागरिकता दी जाएगी। आर्टिकल 5 तो बाद गल करिए आर्टिकल 6 की, जिस विच आर्टिकल 6 विच लिखा हुआ है कि पाकिस्तान तो भारत में आए लोगों की नागरिकता लई पूरी डिटेल इत्थे वेरीफिकेशन दसी गई है। आर्टिकल 6 की कहता है कि 19 जुलाई 1948 जेडे भी पाकिस्तान तो लोग भारत आए सन उन्हां वास्ते एक रूल का निर्माण किया गया, जिसनों परमिट रूल के नाम नाल जाना जाता सी, मतलब कि आर्टिकल 6 आपां नूं दसदा है कि जे तुसीं भारत की वंड के दौरान पाकिस्तान चले गए सी अते भारत के मतलब कि रहने वाले हो तुसीं, तां जे हुण तुसीं वापस आना चाहते हो तो तुहानूं एक एप्लीकेशन यानी रजिस्ट्रेशन कराना पवेगा,
ਜੋ ਕਿ ਪਰਮਿਟ ਰੂਲ ਦੇ ਅਕੋਰਡਿੰਗ ਅੰਡਰ ਆਰਟੀਕਲ 7 ਵਿੱਚ ਕੀ ਦੱਸਿਆ ਹੋਇਆ ਹੈ, ਜਿਸ ਵਿੱਚ ਲਿਖਿਆ ਹੈ ਕਿ ਜੇਕਰ ਭਾਰਤ ਤੋਂ ਪਾਕਿਸਤਾਨ ਗਏ ਲੋਕਾਂ ਦੀ ਨਾਗਰਿਕਤਾ ਬਾਰੇ ਲਿਖਿਆ ਹੋਇਆ, ਮਤਲਬ ਜੋ ਭਾਰਤ ਦੇ ਲੋਕ ਨੇ ਉਹ ਪਾਕਿਸਤਾਨ ਵਿੱਚ ਚਲੇ ਗਏ, ਮਤਲਬ ਜੇ ਕੋਈ 1 ਮਾਰਚ 1947 ਤੋਂ ਪਹਿਲਾਂ ਭਾਰਤ ਨੂੰ ਛੱਡ ਕੇ ਪਾਕਿਸਤਾਨ ਚਲੇ ਗਏ ਸੀ ਅਤੇ ਉੱਥੇ ਉਹਨਾਂ ਦਾ ਮਨ ਨਹੀਂ ਲੱਗਿਆ, ਉੱਥੇ ਉਹਨਾਂ ਨਾਲ ਚੰਗਾ ਵਿਵਹਾਰ ਨਹੀਂ ਕੀਤਾ ਗਿਆ, ਤਾਂ ਕਰਕੇ ਹੁਣ ਜੇ ਉਹ ਭਾਰਤ ਵਾਪਸ ਆਉਣਾ ਚਾਹੁੰਦੇ ਨੇ ਤਾਂ 1 ਮਾਰਚ 1947 ਤੋਂ ਬਾਅਦ ਵਾਪਸ ਭਾਰਤ ਵਿੱਚ ਆ ਕੇ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਵੀ ਪਰਮਿਟ ਰੂਲ ਦੇ ਅਨੁਸਾਰ ਰਜਿਸਟ੍ਰੇਸ਼ਨ ਕਰਵਾ ਕੇ 6 ਮਹੀਨਿਆਂ ਤੋਂ ਬਾਅਦ ਨਾਗਰਿਕਤਾ ਦੇ ਦਿੱਤੀ ਜਾਵੇਗੀ। ਇਹ ਦੋਸਤੋ ਉਸ ਸਮੇਂ ਦੀ ਗੱਲ ਹੋ ਰਹੀ ਹੈ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਸੀ, ਉਸ ਟਾਈਮ ਇਹ ਰੂਲ ਬਣਾਏ ਗਏ ਸਨ। ਇਸ ਤੋਂ ਬਾਅਦ ਇਹਨਾਂ ਵਿੱਚ ਕਾਫੀ ਸੁਧਾਰ ਵੀ ਕੀਤੇ ਗਏ ਨੇ ਇਹਨਾਂ ਰੂਲ ਵਿੱਚ, ਅਤੇ ਹੁਣ ਨਾਗਰਿਕਤਾ ਲੈਣੀ ਥੋੜ੍ਹੀ ਜਿਹੀ ਟਫ ਜ਼ਰੂਰ ਹੋ ਗਈ ਹੈ। ਅਗਲੇ ਆਰਟੀਕਲ 8 ਵਿੱਚ ਕੀ ਲਿਖਿਆ ਹੋਇਆ ਹੈ ਕਿ ਭਾਰਤ ਤੋਂ ਬਾਹਰ ਪੈਦਾ ਹੋਇਆ ਬੱਚਾ ਜਾਂ ਰਹਿ ਰਿਹਾ ਕੋਈ ਬੱਚਾ ਭਾਰਤ ਤੋਂ ਬਾਹਰ, ਉਹ ਭਾਰਤ ਦਾ ਨਾਗਰਿਕ ਹੋਵੇਗਾ। ਕਿਉਂ ਹੋਵੇਗਾ? ਜੇਕਰ ਉਸਦੇ ਮਾਤਾ ਪਿਤਾ ਭਾਰਤੀ ਸਨ, ਮਤਲਬ ਭਾਰਤੀ ਨਾਗਰਿਕ ਨੇ, ਤਾਂ ਜੇ ਬੱਚੇ ਦਾ ਜਨਮ ਬਾਹਰ ਹੋਇਆ ਹੈ ਤਾਂ ਉਸ ਬੱਚੇ ਨੂੰ ਵੀ ਜਿਹੜਾ ਭਾਰਤ ਦਾ ਨਾਗਰਿਕ ਮੰਨਿਆ ਜਾਵੇਗਾ। ਇਹ ਆਰਟੀਕਲ 8 ਵਿੱਚ ਕਿਉਂ ਲਿਖਿਆ ਗਿਆ? ਕਿਉਂਕਿ ਉਸ ਟਾਈਮ ਕਾਫੀ ਫਰੀਡਮ ਫਾਈਟਰ ਸਨ ਜੋ ਫੋਰਨ ਵਿੱਚ ਰਹਿ ਕੇ ਕਾਫੀ ਆਪਣੇ ਇੰਡੀਆ ਬਾਰੇ ਜਾਂ ਭਾਰਤ ਨੂੰ ਆਜ਼ਾਦ ਕਰਨ ਬਾਰੇ ਕਾਫੀ ਸੰਘਰਸ਼ ਕਰ ਰਹੇ ਸਨ, ਤਾਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜਾ ਰੂਲ ਆਰਟੀਕਲ 8 ਵਿੱਚ ਇਨਕਲੂਡ ਕੀਤਾ ਗਿਆ। ਦੋਸਤੋ ਇਹ ਕਾਫੀ ਇੰਪੋਰਟੈਂਟ ਥਿਊਰੀ ਹੈ, ਜੇ ਇੱਕ ਵਾਰੀ ਇਸਨੂੰ ਸਮਝ ਲਓਗੇ ਤਾਂ ਤੁਹਾਨੂੰ MCQ ਸੋਲਵ ਕਰਨੇ ਕਾਫੀ ਈਜ਼ੀ ਹੋ ਜਾਣਗੇ, ਕਿਉਂਕਿ ਇਹ ਸਟੋਰੀ ਦੇ ਨਾਲ ਮੈਂ ਤੁਹਾਨੂੰ ਸਮਝਾ ਰਿਹਾ ਹਾਂ। ਸਟੋਰੀ ਜ਼ਿਆਦਾ ਦੇਰ ਆਪਣੀ ਮਾਈਂਡ ਵਿੱਚ ਬੈਠੀ ਰਹਿੰਦੀ ਹੈ, ਜੇ ਆਪਾਂ ਭੁੱਲਦੇ ਨਹੀਂ ਛੇਤੀ ਛੇਤੀ, ਸਟੋਰੀ ਆਪਾਂ ਕੋਈ ਦੇਖੀ ਹੋਵੇ ਜਾਂ ਪੜ੍ਹੀ ਹੋਵੇ। ਰਹੀ ਗੱਲ MCQ ਟਾਈਪ ਕੁਐਸਚਨਾਂ ਦੀ, ਉਹ ਵੀ ਜਦੋਂ ਆਪਣਾ ਇੱਕ ਇਹ ਟੋਪਿਕ ਕੰਪਲੀਟ ਹੋ ਜਾਂਦਾ ਤਾਂ ਇਸ ਤੋਂ ਬਾਅਦ ਮੈਂ ਸਾਰੇ ਟੋਪਿਕ ਦੇ ਰਿਲੇਟਡ ਜਿੰਨੇ ਵੀ ਇੰਪੋਰਟੈਂਟ MCQ ਬਣਦੇ ਨੇ ਉਹ ਤੁਹਾਨੂੰ ਵੀਡੀਓ ਦੇ ਥਰੂ ਪ੍ਰੋਵਾਈਡ ਕਰਵਾ ਦੇਵਾਂਗਾ। ਜੇ ਤੁਸੀਂ ਆਲਰੇਡੀ ਤਿਆਰ ਪੋਲਟੀ ਦੇ ਇੰਪੋਰਟੈਂਟ ਕੁਐਸਚਨ ਦੀ PDF ਫਾਈਲ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਤੇ ਮੇਰੇ ਨਾਲ ਗੱਲ ਕਰ ਸਕਦੇ ਹੋ ਇਸ ਦੇ ਰਿਲੇਟਡ। ਹੁਣ ਆਰਟੀਕਲ 9 ਦੀ ਗੱਲ ਕਰੀਏ, ਜਿਸ ਵਿੱਚ ਲਿਖਿਆ ਹੈ ਜੇਕਰ ਕੋਈ ਭਾਰਤ ਦਾ ਨਾਗਰਿਕ ਵਿਦੇਸ਼ ਜਾ ਕੇ ਵਿਦੇਸ਼ੀ ਨਾਗਰਿਕਤਾ ਲੈ ਲੈਂਦਾ ਹੈ, ਮਤਲਬ ਆਪਦੀ ਮਰਜ਼ੀ ਨਾਲ ਵਿਦੇਸ਼ੀ ਨਾਗਰਿਕਤਾ ਲੈ ਲੈਂਦਾ ਹੈ, ਤਾਂ ਉਸ ਨੂੰ ਉਸਦੀ ਭਾਰਤੀ ਨਾਗਰਿਕਤਾ ਜਿਹੜੀ ਉਹ ਰੱਦ ਕਰ ਦਿੱਤੀ ਜਾਵੇਗੀ ਉਸੇ ਟਾਈਮ। ਦੋਸਤੋ ਇਗਜ਼ਾਮ ਵਿੱਚ ਕੁਐਸਚਨ ਇਸ ਤਰ੍ਹਾਂ ਦੇ ਬਣਦੇ ਨੇ, ਆਰਟੀਕਲ ਬਾਰੇ ਪੁੱਛ ਲਿਆ ਜਾਂਦਾ ਹੈ ਕਿ ਇਸ ਆਰਟੀਕਲ ਵਿੱਚ ਡੈਸ ਹੈ ਤਾਂ ਉਸਦੇ 4 ਆਪਸ਼ਨ ਦੇ ਦਿੱਤੇ ਜਾਂਦੇ ਨੇ, ਹੁਣ ਇਹਨਾਂ ਵਿੱਚੋਂ ਘੋਲਮਾਲ ਕਰਕੇ ਉਰਾ ਪਰਾਂ ਕਰਕੇ ਆਂਸਰ 4 ਆਪਸ਼ਨਾਂ ਵਿੱਚ ਕਨਵਰਟ ਕਰ ਦਿੰਦੇ। ਉਹਨਾਂ ਵਿੱਚ ਆਪਾਂ ਨੂੰ ਯਾਦ ਰੱਖਣਾ ਹੋਇਆ ਕਿ ਆਰਟੀਕਲ 10 ਵਿੱਚ ਕੀ ਹੋਇਆ ਸੀ, ਕਿਸ ਚੀਜ਼ ਨਾਲ ਇਹ ਰਿਲੇਟ ਕਰਦਾ ਹੈ। ਹੁਣ ਆਪਾਂ ਆਰਟੀਕਲ 10 ਦੀ ਗੱਲ ਕਰੀਏ, ਜਿਸ ਵਿੱਚ ਲਿਖਿਆ ਹੋਇਆ ਕਿ ਕੋਈ ਵੀ ਵਿਅਕਤੀ ਕਿਸੇ ਦੀ ਨਾਗਰਿਕਤਾ ਉਦੋਂ ਤੱਕ ਨਹੀਂ ਰੱਦ ਕਰ ਸਕਦਾ ਜਦੋਂ ਤੱਕ ਕਿ ਉਹ ਵਿਅਕਤੀ ਕਿਸੇ ਦੇਸ਼ ਦਰੋਹੀ ਕੰਮ ਵਿੱਚ ਸ਼ਾਮਿਲ ਨਾ ਹੋਵੇ। ਮਤਲਬ ਜੇ ਉਹ ਕੋਈ ਭਾਰਤੀ ਨਾਗਰਿਕ ਹੈ ਅਤੇ ਉਹ ਕਿਸੇ ਆਤੰਕਵਾਦੀ ਨਾਲ ਮਿਲ ਜਾਂਦਾ ਹੈ ਅਤੇ ਕੋਈ ਨੁਕਸਾਨ ਕਰ ਦਿੰਦਾ ਕਿਸੇ ਟਾਈਪ ਦਾ, ਤਾਂ ਉਸ ਟਾਈਮ ਉਸਦੀ ਜਿਹੜੀ ਨਾਗਰਿਕਤਾ ਉਹ ਰੱਦ ਕਰ ਦਿੱਤੀ ਜਾਵੇਗੀ। ਅਤੇ ਆਰਟੀਕਲ 11 ਦੀ ਗੱਲ ਕਰੀਏ, ਜਿਸ ਵਿੱਚ ਲਿਖਿਆ ਹੋਇਆ ਕਿ ਇੰਡੀਅਨ ਸਿਟੀਜ਼ਨ ਦੇ ਲਈ ਕਾਨੂੰਨ ਸੰਸਦ ਦਾ ਪਾਰਟ ਜਿਹੜਾ ਹੁੰਦਾ ਹੈ ਗ੍ਰਹਿ ਮੰਤਰਾਲੇ ਦੁਆਰਾ ਹੀ ਬਣਾਇਆ ਜਾਵੇਗਾ। ਮਤਲਬ ਨਾਗਰਿਕਤਾ ਰਿਲੇਟਡ ਜਿਹੜੇ ਵੀ ਨਵੇਂ ਕਾਨੂੰਨ ਬਣਨਗੇ ਜਾਂ ਅਪਡੇਟ ਹੋਣਗੇ ਉਸ ਨੂੰ ਸੰਸਦ ਦਾ ਜਿਹੜਾ ਹੋਮ ਮਿਨਿਸਟਰੀ ਦਾ ਪਾਰਟ ਹੁੰਦਾ ਹੈ ਉਹ ਨਿਯੁਕਤ ਕਰੇਗਾ ਅਤੇ ਉਹੀ ਇਹਨਾਂ ਨੂੰ ਹਟਾ ਸਕਦਾ ਹੈ। ਹੁਣ ਸੰਸਦ ਦੀ ਹੋਮ ਮਿਨਿਸਟਰੀ ਵੱਲੋਂ ਸਭ ਤੋਂ ਪਹਿਲਾਂ ਨਾਗਰਿਕਤਾ ਵਿੱਚ ਚੇਂਜਸ ਯਾਨੀ ਨਾਗਰਿਕਤਾ ਅਧਿਨਿਯਮ ਸਭ ਤੋਂ ਪਹਿਲਾਂ 1955 ਵਿੱਚ ਕੀਤਾ ਗਿਆ ਸੀ। 1955 ਦੇ ਨਾਗਰਿਕਤਾ ਅਧਿਨਿਯਮ ਵਿੱਚ ਕੁਝ ਕਮੀਆਂ ਹੋਣ ਕਰਕੇ 1986 ਵਿੱਚ ਕੁਝ ਸੁਧਾਰ ਕੀਤਾ ਗਿਆ। ਉਸ ਤੋਂ ਬਾਅਦ 1986 ਤੋਂ ਬਾਅਦ 1992 ਵਿੱਚ ਕੀਤਾ ਗਿਆ, 2003 ਵਿੱਚ ਕੀਤਾ ਗਿਆ ਅਤੇ 2005 ਵਿੱਚ ਵੀ ਕੀਤਾ ਗਿਆ। ਮਤਲਬ ਜਦੋਂ ਸੰਵਿਧਾਨ ਬਣਿਆ ਸੀ ਤਾਂ ਉਸ ਵਿੱਚ ਆਰਟੀਕਲ ਵਿੱਚ ਲਿਖ ਦਿੱਤਾ ਗਿਆ ਸੀ ਕਿ ਜੇਕਰ ਕੋਈ ਚੇਂਜਸ ਕਰਨਾ ਚਾਹੇ ਤਾਂ ਸੰਸਦ ਦਾ ਹੋਮ ਮਿਨਿਸਟਰੀ ਦਾ ਡਿਪਾਰਟਮੈਂਟ ਜਿਹੜਾ ਚੇਂਜਸ ਕਰ ਸਕਦਾ ਹੈ। ਤਾਂ 1955 ਤੱਕ ਤਾਂ ਸਹੀ ਚੱਲਦਾ ਰਿਹਾ, 1955 ਤੋਂ ਬਾਅਦ ਕਿ ਜਿਹੜਾ ਪਹਿਲਾ ਸੁਧਾਰ ਹੋਇਆ 1986 ਵਿੱਚ ਹੋਇਆ ਅਤੇ ਉਸ ਤੋਂ ਬਾਅਦ 1992 ਵਿੱਚ ਹੋਇਆ ਸੀ ਅਤੇ ਉਸ ਤੋਂ ਬਾਅਦ 2003 ਵਿੱਚ ਅਤੇ ਉਸ ਤੋਂ ਬਾਅਦ 2005 ਵਿੱਚ ਜਿਹੜੇ ਨਾਗਰਿਕਤਾ ਦੇ ਕਾਨੂੰਨ ਵਿੱਚ ਚੇਂਜਸ ਹੋਏ ਸਨ। ਅਤੇ ਇਸ ਤੋਂ ਬਾਅਦ ਗੱਲ ਕਰੀਏ 1955 ਦੇ ਨਾਗਰਿਕਤਾ ਦੇ ਅਧਿਨਿਯਮ ਦੇ ਅਕੋਰਡਿੰਗ ਭਾਰਤ ਵਿੱਚ 5 ਤਰੀਕੇ ਬਣਾਏ ਗਏ ਇੰਡੀਅਨ ਸਿਟੀਜ਼ਨਸ਼ਿਪ ਲੈਣ ਦੇ। 1955 ਵਿੱਚ ਨਾਗਰਿਕਤਾ ਦੇ ਕਾਨੂੰਨ ਵਿੱਚ ਸੋਧ ਕੀਤੀ, ਉਸ ਟਾਈਮ 5 ਤਰੀਕੇ ਬਣਾਏ ਗਏ, ਇਹਨਾਂ 5 ਤਰੀਕਿਆਂ ਥਰੂ ਹੀ ਜਿਹੜੇ ਕਿ ਇੰਡੀਆ ਯਾਨੀ ਭਾਰਤ ਦੀ ਨਾਗਰਿਕਤਾ ਕਿਸੇ ਨੂੰ ਵੀ ਦਿੱਤੀ ਜਾ ਸਕਦੀ ਸੀ।
ਤੇ ਇਹਨਾਂ ਪੰਜ ਤਰੀਕਿਆਂ ਵਿੱਚੋਂ ਪਹਿਲੇ ਤਰੀਕੇ ਦੀ ਗੱਲ ਕਰੀਏ ਤਾਂ ਜਨਮ ਦੇ ਆਧਾਰ ਤੇ ਪਹਿਲਾਂ ਕੀ ਸੀ ਜਦੋਂ ਸੰਵਿਧਾਨ ਆਪਣਾ ਬਣ ਗਿਆ ਸੀ ਤਾਂ ਉਸ ਵਿੱਚ ਹੋਇਆ ਕੀ ਸੀ ਇਹ 1955 ਤੁਸੀਂ ਭੁੱਲ ਜਾਓ ਮਤਲਬ ਜਦੋਂ ਕਿ ਪਹਿਲਾ ਸੰਵਿਧਾਨ ਬਣ ਗਿਆ ਸੀ ਤਾਂ ਉਸ ਵਿੱਚ ਨਿਯਮ ਸੀ ਜੇ ਬੱਚੇ ਦਾ ਜਨਮ ਭਾਰਤ ਵਿੱਚ ਹੁੰਦਾ ਹੈ ਤਾਂ ਉਹ ਭਾਰਤ ਦਾ ਨਾਗਰਿਕ ਹੈ ਫਿਰ 1955 ਵਿੱਚ ਇਸ ਜਿਹੜੇ ਰੂਲ ਵਿੱਚ ਸੁਧਾਰ ਕੀਤਾ ਗਿਆ ਅਤੇ ਇਸ ਵਿੱਚ ਚੇਂਜਸ ਕੀਤਾ ਗਿਆ ਕਿ ਇਸ ਰੂਲ ਵਿੱਚ ਸੁਧਾਰ ਕਰਨ ਦਾ ਕੀ ਮਕਸਦ ਸੀ ਜੋ ਬੱਚਾ ਜਨਮ ਲੈ ਰਿਹਾ ਭਾਰਤ ਵਿੱਚ ਅਤੇ ਭਾਰਤ ਵਿੱਚ ਉਸਦੀ ਮਾਤਾ ਪਿਤਾ ਜਾਂ ਕੋਈ ਵੀ ਇੱਕ ਭਾਰਤ ਦਾ ਨਾਗਰਿਕ ਹੈ ਤਾਂ ਹੀ ਇਸ ਬੱਚੇ ਨੂੰ ਭਾਰਤ ਦੀ ਨਾਗਰਿਕਤਾ ਮਿਲੇਗੀ ਮਤਲਬ ਮਾਤਾ ਜਾਂ ਪਿਤਾ ਦਾ ਭਾਰਤੀ ਹੋਣਾ ਜ਼ਰੂਰੀ ਸੀ ਤਾਂ ਹੀ ਜੋ ਹੋਣ ਵਾਲੇ ਬੱਚੇ ਨੂੰ ਭਾਰਤ ਦੀ ਨਾਗਰਿਕਤਾ ਮਿਲੇਗੀ ਹੁਣ 2003 ਵਿੱਚ ਇਸ ਰੂਲ ਵਿੱਚ ਫਿਰ ਚੇਂਜਸ ਕੀਤੇ ਗਏ 1955 ਵਿੱਚ ਤਾਂ ਕੀ ਸੀ ਮਾਤਾ ਜਾਂ ਪਿਤਾ ਕਿਸੇ ਇੱਕ ਦਾ ਭਾਰਤੀ ਹੋਣਾ ਲਾਜ਼ਮੀ ਸੀ ਅਤੇ 2003 ਵਿੱਚ ਮਾਤਾ ਅਤੇ ਪਿਤਾ ਦੋਨਾਂ ਨੂੰ ਹੀ ਲਾਜ਼ਮੀ ਕਰ ਦਿੱਤਾ ਗਿਆ ਜੇ ਦੋਵੇਂ ਮਾਤਾ ਪਿਤਾ ਭਾਰਤੀ ਨਾਗਰਿਕ ਨੇ ਤਾਂ ਬੱਚੇ ਨੂੰ ਜਿਹੜੀ ਭਾਰਤੀ ਨਾਗਰਿਕਤਾ ਹਾਸਿਲ ਹੋਵੇਗੀ ਐਂਡ ਸੈਕਿੰਡ ਤਰੀਕੇ ਦੀ ਗੱਲ ਕਰੀਏ ਵੰਸ਼ ਦੇ ਆਧਾਰ 'ਤੇ ਜਦੋਂ ਪਹਿਲਾਂ ਸੰਵਿਧਾਨ ਬਣਾਇਆ ਗਿਆ ਸੀ ਤਾਂ ਉਸ ਵਿੱਚ ਬੱਚੇ ਦਾ ਜਨਮ ਭਾਰਤ ਤੋਂ ਬਾਹਰ ਹੁੰਦਾ ਹੈ ਜੇਕਰ ਬੱਚੇ ਦਾ ਜਨਮ ਭਾਰਤ ਤੋਂ ਬਾਹਰ ਹੁੰਦਾ ਹੈ ਤਾਂ ਬੱਚੇ ਦਾ ਪਿਤਾ ਭਾਰਤੀ ਨਾਗਰਿਕ ਹੈ ਤਾਂ ਬੱਚੇ ਨੂੰ ਵੀ ਭਾਰਤੀ ਨਾਗਰਿਕ ਮੰਨਿਆ ਜਾਵੇਗਾ ਅਤੇ ਬੱਚੇ ਨੂੰ ਭਾਰਤੀ ਨਾਗਰਿਕਤਾ ਦਿੱਤੀ ਜਾਵੇਗੀ ਬਟ 1992 ਈਸਵੀ ਵਿੱਚ ਇਸ ਰੂਲ ਵਿੱਚ ਸੁਧਾਰ ਕਰਕੇ ਲਿਖਿਆ ਗਿਆ ਕਿ ਜੋ ਵੰਸ਼ ਦੀ ਨਾਗਰਿਕਤਾ ਹੋਵੇਗੀ ਉਹ ਮਾਤਾ ਪਿਤਾ ਦੋਵੇਂ ਦਾ ਜਨਮ ਜੇ ਭਾਰਤ ਵਿੱਚ ਹੋਇਆ ਹੈ ਤਾਂ ਹੀ ਬੱਚੇ ਨੂੰ ਵੀ ਭਾਰਤੀ ਨਾਗਰਿਕਤਾ ਦਿੱਤੀ ਜਾਵੇਗੀ ਮਤਲਬ ਜੇ ਕੋਈ ਬੱਚਾ ਭਾਰਤ ਤੋਂ ਬਾਹਰ ਵਿਦੇਸ਼ ਵਿੱਚ ਜਨਮ ਲੈਂਦਾ ਹੈ ਅਤੇ ਉਸਦੇ ਮਾਤਾ ਅਤੇ ਪਿਤਾ ਭਾਰਤੀ ਨੇ ਤਾਂ ਬੱਚੇ ਨੂੰ ਜਿਹੜੀ ਕਿ ਭਾਰਤੀ ਨਾਗਰਿਕਤਾ ਦਿੱਤੀ ਜਾਵੇਗੀ ਪਰ ਜੇ ਸਿਰਫ ਮਾਤਾ ਭਾਰਤੀ ਨਾਗਰਿਕ ਹੈ ਅਤੇ ਪਿਤਾ ਨਹੀਂ ਹੈ ਤਾਂ ਬੱਚੇ ਨੂੰ ਨਹੀਂ ਦਿੱਤਾ ਜਾਵੇਗਾ ਜੋ ਭਾਰਤੀ ਨਾਗਰਿਕਤਾ ਦਾ ਹੱਕ ਥਰਡ ਪੁਆਇੰਟ ਦੀ ਗੱਲ ਕਰੀਏ ਪੰਜੀਕਰਨ ਪੰਜੀਕਰਨ ਦਾ ਮਤਲਬ ਕੀ ਹੈ ਜੇਕਰ ਕੋਈ ਵਿਅਕਤੀ ਵਿਦੇਸ਼ ਤੋਂ ਆ ਕੇ ਆਪਣੇ ਭਾਰਤ ਵਿੱਚ ਨੌਕਰੀ ਕਰਦਾ ਹੈ ਜਾਂ ਕੋਈ ਕੰਮ ਕਰਦਾ ਹੈ ਅਤੇ ਮਿਨੀਮਮ 7 ਸਾਲ ਭਾਰਤ ਵਿੱਚ ਉਹ ਰਹਿ ਲੈਂਦਾ ਹੈ ਤਾਂ ਇੱਕ ਰਜਿਸਟ੍ਰੇਸ਼ਨ ਪ੍ਰਕਿਰਿਆ ਦੁਆਰਾ ਫੋਰਮ ਫਿਲ ਕਰਕੇ ਉਹ ਭਾਰਤ ਦੀ ਨਾਗਰਿਕਤਾ ਲੈ ਸਕਦਾ ਹੈ ਇਸ ਤਰੀਕੇ ਨਾਲ ਭਾਰਤ ਦੀ ਨਾਗਰਿਕਤਾ ਲੈਣ ਲਈ ਕਮ ਤੋਂ ਕਮ ਉਸ ਵਿਅਕਤੀ ਨੂੰ 7 ਸਾਲ ਤੱਕ ਭਾਰਤ ਵਿੱਚ ਰਹਿਣਾ ਪਵੇਗਾ ਫਿਰ ਇਸ ਤੋਂ ਬਾਅਦ ਹੀ ਜੋ ਭਾਰਤ ਦੀ ਨਾਗਰਿਕਤਾ ਉਹ ਲੈ ਸਕੇਗਾ ਅਤੇ ਇਸ ਤੋਂ ਬਾਅਦ ਫੋਰਥ ਨੰਬਰ ਦੀ ਗੱਲ ਕਰੀਏ ਦੇਸੀਕਰਨ ਮਤਲਬ ਨੈਚੁਰਲਾਈਜੇਸ਼ਨ ਦੇ ਅਨੁਸਾਰ ਜੇ ਕੋਈ ਭਾਰਤ ਵਿੱਚ ਆਉਂਦਾ ਹੈ ਨਾ ਕੋਈ ਨੌਕਰੀ ਕਰ ਰਿਹਾ ਹੈ ਅਤੇ ਨਾ ਹੀ ਕਿਸੇ ਇੰਡੀਅਨ ਨਾਲ ਉਸਨੇ ਸ਼ਾਦੀ ਕੀਤੀ ਹੈ ਤਾਂ ਇੱਕ ਸ਼ਰਤ 'ਤੇ ਰੱਖੀ ਗਈ ਹੈ ਮਤਲਬ ਉਸ ਇਨਸਾਨ ਨੂੰ ਵੀ ਜਿਹੜੀ ਭਾਰਤ ਦੀ ਨਾਗਰਿਕਤਾ ਮਿਲ ਸਕਦੀ ਹੈ ਅਤੇ ਉਸਦੀ ਸ਼ਰਤ ਕੀ ਹੈ ਉਸਨੂੰ ਭਾਰਤੀ ਭਾਸ਼ਾ ਆਉਣੀ ਚਾਹੀਦੀ ਹੈ ਕੋਈ ਵੀ ਆਪਣੇ ਭਾਰਤ ਵਿੱਚ ਕਈ ਤਰ੍ਹਾਂ ਦੀਆਂ ਭਾਸ਼ਾਵਾਂ ਬੋਲੀ ਜਾਂਦੀਆਂ ਨੇ ਉਹਨਾਂ ਵਿੱਚੋਂ ਇੱਕ ਭਾਸ਼ਾ ਕੋਈ ਵੀ ਚੰਗੇ ਪੂਰੇ ਰੂਪ ਵਿੱਚ ਆਉਣੀ ਚਾਹੀਦੀ ਹੈ ਜਾਂ ਕਿਸੇ ਤਰ੍ਹਾਂ ਦੀ ਕਲਾ ਜਾਂ ਵਿਗਿਆਨ ਜਾਂ ਸਪੋਰਟ ਦੇ ਰਿਲੇਟਡ ਉਸਦਾ ਜਿਹੜਾ ਬੈਕਗ੍ਰਾਉਂਡ ਹੋਣਾ ਚਾਹੀਦਾ ਹੈ ਅਤੇ ਮਿਨੀਮਮ ਉਸਨੇ 10 ਸਾਲ ਭਾਰਤ ਵਿੱਚ ਉਹ ਰਹਿ ਚੁੱਕਿਆ ਹੋਵੇ ਤਾਂ ਇਸ ਤਰੀਕੇ ਨਾਲ ਵੀ ਉਸਨੂੰ ਭਾਰਤ ਦੀ ਨਾਗਰਿਕਤਾ ਲੈਣ ਦਾ ਹੱਕ ਬਣਦਾ ਹੈ ਮੀਨਸ ਨੈਚੁਰਲਾਈਜੇਸ਼ਨ ਦੇ ਅਕੋਰਡਿੰਗ ਗੱਲ ਕਰੀਏ ਤਾਂ ਕੋਈ ਵੀ ਵਿਅਕਤੀ ਭਾਰਤ ਦੀ ਨਾਗਰਿਕਤਾ ਕਿਵੇਂ ਲੈ ਸਕਦਾ ਹੈ ਸਭ ਤੋਂ ਪਹਿਲਾਂ ਭਾਰਤ ਦੀ ਕੋਈ ਵੀ ਭਾਸ਼ਾ ਉਸਨੂੰ ਆਉਣੀ ਚਾਹੀਦੀ ਹੈ ਜਾਂ ਉਹ ਕਿਸੇ ਕਲਾ ਜਾਂ ਵਿਗਿਆਨ ਜਾਂ ਸਪੋਰਟ ਜਾਂ ਸਿੰਗਿੰਗ ਰਿਲੇਟਡ ਕਿਸੇ ਵੀ ਖੇਤਰ ਵਿੱਚ ਉਹ ਕੰਮ ਕਰ ਰਿਹਾ ਭਾਰਤ ਵਿੱਚ ਰਹਿ ਕੇ ਅਤੇ ਉਸਨੂੰ 10 ਸਾਲ ਹੋ ਚੁੱਕੇ ਆ ਜਿਵੇਂ ਕਿ ਭਾਰਤ ਵਿੱਚ ਰਹਿੰਦੇ ਹੋਏ ਅਤੇ ਉਹ ਆਪਣਾ ਕਲਾ ਜਾਂ ਵਿਗਿਆਨ ਅਤੇ ਭਾਸ਼ਾਵਾਂ ਪੂਰੀ ਸਿੱਖ ਗਿਆ 10 ਸਾਲ ਇਗਜ਼ੈਂਪਲ ਦੇ ਤੌਰ 'ਤੇ ਇੱਕ ਹਿੰਦੀ ਸਿੰਗਰ ਹੈ ਅਦਨਾਨ ਸਮੀ ਉਹ ਕਾਫੀ ਸਾਲਾਂ ਤੋਂ ਭਾਰਤ ਵਿੱਚ ਰਹਿ ਰਿਹਾ ਤਾਂ ਕਰਕੇ ਹੁਣ ਹਾਲਾਂ ਉਸਨੂੰ ਭਾਰਤ ਦੀ ਨਾਗਰਿਕਤਾ ਵੀ ਦਿੱਤੀ ਗਈ ਸੀ ਨੰਬਰ ਦੀ ਗੱਲ ਕਰੀਏ ਅਰਜਿਤ ਭੂਮੀ ਇਸ ਦੇ ਅਨੁਸਾਰ ਜੇ ਕੋਈ ਵੀ ਦੇਸ਼ ਜਾਂ ਖੇਤਰ ਨੂੰ ਭਾਰਤ ਦੁਆਰਾ ਜਿੱਤ ਲਿਆ ਜਾਂਦਾ ਹੈ ਜਾਂ ਕੋਈ ਦੇਸ਼ ਜਾਂ ਖੇਤਰ ਭਾਰਤ ਵਿੱਚ ਸ਼ਾਮਿਲ ਹੋਣਾ ਚਾਹੁੰਦਾ ਹੈ ਤਾਂ ਉਸ ਖੇਤਰ ਦੇ ਜਾਂ ਉਸ ਦੇਸ਼ ਦੇ ਲੋਕਾਂ ਨੂੰ ਭਾਰਤ ਦੀ ਨਾਗਰਿਕਤਾ ਓਬਵੀਅਸ ਦਿੱਤੀ ਜਾਵੇਗੀ ਜਿਵੇਂ ਕਿ ਸਿੱਕਮ ਨੂੰ ਭਾਰਤ ਵਿੱਚ ਸ਼ਾਮਿਲ ਕੀਤਾ ਗਿਆ ਸੀ ਪਹਿਲਾਂ ਇਹ ਚੀਨ ਦਾ ਜਿਹੜਾ ਇੱਕ ਪਾਰਟ ਸੀ ਤਾਂ ਚੀਨ ਤੋਂ ਅਲੱਗ ਹੋ ਕੇ ਇਹਨਾਂ ਨੇ ਡਿਸਾਈਡ ਕੀਤਾ ਕਿ ਭਾਰਤ ਨਾਲ ਅਸੀਂ ਰਹਿਣਾ ਪਸੰਦ ਕਰਾਂਗੇ ਅਤੇ ਭਾਰਤ ਵਿੱਚ ਸਿੱਕਮ ਦੇ ਜਿਹੜੇ ਵੀ ਨਾਗਰਿਕ ਨੇ ਉਹਨਾਂ ਨੂੰ ਭਾਰਤੀ ਨਾਗਰਿਕਤਾ ਦਾ ਹੱਕ ਪੂਰਾ ਦਿੱਤਾ ਗਿਆ ਜੇ ਹੁਣ ਭਾਰਤੀ ਸੰਵਿਧਾਨ ਵਿੱਚ ਨਾਗਰਿਕਤਾ ਲੈਣ ਦੇ ਤਰੀਕੇ ਦੱਸੇ ਹੋਏ ਨੇ ਤਾਂ ਭਾਰਤ ਦੀ ਨਾਗਰਿਕਤਾ ਨੂੰ ਖਤਮ ਕਰਨ ਦੇ ਵੀ ਤਰੀਕੇ ਦੱਸੇ ਹੋਏ ਨੇ ਜੇਕਰ ਤੁਸੀਂ ਕਿਸੇ ਦੂਸਰੇ ਦੇਸ਼ ਦੀ ਨਾਗਰਿਕਤਾ ਲੈ ਲੈਂਦੇ ਹੋ ਤਾਂ ਭਾਰਤੀ ਨਾਗਰਿਕਤਾ ਆਲਰੇਡੀ ਆਪਣੇ ਆਪ ਖਤਮ ਹੋ ਜਾਂਦੀ ਹੈ ਇਸ ਤੋਂ ਇਲਾਵਾ ਜੇ ਤੁਸੀਂ ਕਿਸੇ ਤਰੀਕੇ ਨਾਲ ਦੇਸ਼ ਵਿਰੋਧੀ ਕੰਮ ਕਰਦੇ ਹੋ ਮਤਲਬ ਜੇ ਹੁਣ ਚੀਨ ਅਤੇ ਭਾਰਤ ਦੀ ਲੜਾਈ ਹੋ ਰਹੀ ਹੈ ਤਾਂ ਆਪਾਂ ਚੀਨ ਦੇ ਸਮਰਥਨ ਵਿੱਚ ਨਾਰੇ ਲਗਾਉਂਦੇ ਹਾਂ ਤਾਂ ਉਸ ਟਾਈਮ ਆਪਾਂ ਨੂੰ ਦੇਸ਼ ਵਿਰੋਧੀ ਮੰਨਿਆ ਜਾਵੇਗਾ ਅਤੇ ਆਪਣੀ ਨਾਗਰਿਕਤਾ ਜਿਹੜੀ ਉਹ ਖਤਮ ਕਰ ਦਿੱਤੀ ਜਾਵੇਗੀ ਇਸ ਤੋਂ ਇਲਾਵਾ ਜੇ ਕੋਈ ਵਿਅਕਤੀ ਰਜਿਸਟ੍ਰੇਸ਼ਨ ਦੁਆਰਾ ਆਪਣੀ ਨਾਗਰਿਕਤਾ ਲੈਂਦਾ ਹੈ ਅਤੇ ਉਸ ਰਜਿਸਟ੍ਰੇਸ਼ਨ ਦੇ ਵੈਰੀਫਿਕੇਸ਼ਨ ਵਿੱਚ ਜਿਹੜੇ ਕਿ ਉਸਦੇ ਸਰਟੀਫਿਕੇਟ ਹੁੰਦੇ ਨੇ ਪ੍ਰੂਫ ਦੇ ਉਹੋ ਜਿਹੇ ਨਕਲੀ ਜਾਂ ਫਾਲਸ ਪਾਏ ਜਾਂਦੇ ਨੇ ਤਾਂ ਉਸ ਟਾਈਮ ਵੀ ਉਸਦੀ ਨਾਗਰਿਕਤਾ ਨੂੰ ਖਤਮ ਕਰ ਦਿੱਤਾ ਜਾਂਦਾ ਹੈ
ਦੋਸਤੋ ਹੁਣ ਇੱਕ ਵਾਰੀ ਮੇਨ ਮੇਨ ਜਿਹੜੇ ਟੋਪਿਕ ਇਸ ਵਿੱਚੋਂ ਨਿਕਲਦੇ ਨੇ ਉਹਨਾਂ ਨੂੰ ਆਪਾਂ ਰੀਡ ਕਰ ਰਹੇ ਹਾਂ। ਭਾਰਤ ਵਿੱਚ ਨਾਗਰਿਕਤਾ ਦਾ ਕਾਨੂੰਨ ਕਿਸ ਦੇਸ਼ ਤੋਂ ਲਿਆ ਗਿਆ ਸੀ, ਮਤਲਬ ਭਾਰਤੀ ਸੰਵਿਧਾਨ ਵਿੱਚ ਨਾਗਰਿਕਤਾ ਦਾ ਕਾਨੂੰਨ ਬ੍ਰਿਟੇਨ ਤੋਂ ਲਿਆ ਗਿਆ ਸੀ। ਅਤੇ ਪੁਆਇੰਟ ਨੰਬਰ 2 ਦੀ ਗੱਲ ਕਰੀਏ, ਭਾਰਤੀ ਨਾਗਰਿਕਤਾ ਕਿਸ ਪ੍ਰਕਾਰ ਦੀ ਨਾਗਰਿਕਤਾ ਹੈ, ਤਾਂ ਇਕਹਿਰੀ ਨਾਗਰਿਕਤਾ ਹੈ। ਇਹ ਵੀ ਕੁਐਸਚਨ ਕਾਫੀ ਵਾਰ ਐਗਜ਼ਾਮ ਵਿੱਚ ਬਣਦਾ ਹੈ, ਤਾਂ ਕਰਕੇ ਇਸਨੂੰ ਯਾਦ ਕਰ ਲਿਓ। ਸੰਸਦ ਵੱਲੋਂ ਨਾਗਰਿਕਤਾ ਅਧਿਨਿਯਮ ਕਦੋਂ ਬਣਿਆ ਸੀ, ਤਾਂ ਸਭ ਤੋਂ ਪਹਿਲਾਂ ਸੰਸਦ ਵੱਲੋਂ ਅਧਿਨਿਯਮ ਵਿੱਚ ਚੇਂਜਸ ਲਗਾ ਲਓ 1955 ਵਿੱਚ ਕੀਤੀ ਗਈ ਸੀ। ਅਤੇ ਪੁਆਇੰਟ ਨੰਬਰ 4 ਦੀ ਗੱਲ ਕਰੀਏ, ਨਾਗਰਿਕਤਾ ਸੰਸ਼ੋਧਨ ਪਹਿਲੀ ਵਾਰ ਕਦੋਂ ਹੋਇਆ ਸੀ, ਤਾਂ 1986 ਈਸਵੀ ਵਿੱਚ ਪਹਿਲੀ ਵਾਰ ਜਿਹੜਾ ਸੰਸ਼ੋਧਨ ਹੋਇਆ ਸੀ, ਚੇਂਜਸ ਹੋਏ ਸੀ। ਅਤੇ 1992 ਵਿੱਚ ਦੂਸਰੀ ਵਾਰ, ਅਤੇ 2003 ਵਿੱਚ ਤੀਸਰੀ ਵਾਰ, ਅਤੇ 2005 ਵਿੱਚ ਚੌਥੀ ਵਾਰ ਹੋਇਆ ਸੀ। ਨੈਕਸਟ ਪੁਆਇੰਟ ਦੀ ਗੱਲ ਕਰੀਏ ਵੀ ਭਾਰਤੀ ਨਾਗਰਿਕਤਾ ਪ੍ਰਾਪਤ ਕਰਨ ਦੇ ਕੁੱਲ ਕਿੰਨੇ ਤਰੀਕੇ ਨੇ, ਤਾਂ 5 ਤਰੀਕਿਆਂ ਨਾਲ, ਜਿਵੇਂ ਕਿ ਤੁਹਾਨੂੰ ਮੈਂ ਸਮਝਾ ਦਿੱਤਾ ਹੈ ਕਿਹੜੇ ਕਿਹੜੇ ਤਰੀਕੇ ਨੇ, ਇਹਨਾਂ 5 ਤਰੀਕਿਆਂ ਨਾਲ ਭਾਰਤ ਦੀ ਨਾਗਰਿਕਤਾ ਹਾਸਲ ਕੀਤੀ ਜਾ ਸਕਦੀ ਹੈ। ਅਤੇ ਨਾਗਰਿਕਤਾ ਸੰਬੰਧੀ ਕਿਹੜਾ ਮੰਤਰਾਲੇ ਕਾਨੂੰਨ ਬਣਾਉਂਦਾ ਹੈ, ਗ੍ਰਹਿ ਮੰਤਰਾਲੇ ਜੋ ਨਾਗਰਿਕਤਾ ਵਿੱਚ ਚੇਂਜਸ ਜਾਂ ਕੋਈ ਕੁਝ ਇਨਕਲੂਡ ਕਰਨਾ ਹੈ, ਤਾਂ ਗ੍ਰਹਿ ਮੰਤਰਾਲੇ ਦਾ ਹੋਮ ਮਿਨਿਸਟਰੀ ਡਿਪਾਰਟਮੈਂਟ ਹੈ ਜਿਹੜਾ, ਉਹ ਜਿਹੜੇ ਵੀ ਕਾਨੂੰਨ ਬਣਾਉਂਦਾ ਨਾਗਰਿਕਤਾ ਰਿਲੇਟਡ। ਹੁਣ ਤੁਸੀਂ ਮੈਨੂੰ ਵੀਡੀਓ ਦੇ ਕਮੈਂਟ ਵਿੱਚ ਲਿਖ ਕੇ ਦੱਸ ਦਿਓ ਕਿ ਹੋਮ ਮਿਨਿਸਟਰ ਕਿਹੜਾ ਆਪਣੇ ਭਾਰਤ ਦਾ ਇਸ ਟਾਈਮ, ਮਤਲਬ ਕਰੰਟ ਹੋਮ ਮਿਨਿਸਟਰ ਕਿਹੜਾ ਆਪਣੇ ਭਾਰਤ ਦਾ, ਵੀਡੀਓ ਵਿੱਚ ਕਮੈਂਟ ਜ਼ਰੂਰ ਕਰ ਦਿਓ। ਇਸ ਤੋਂ ਇਲਾਵਾ ਭਾਰਤੀ ਨਾਗਰਿਕਤਾ ਖਤਮ ਕਰਨ ਦੇ ਕਿੰਨੇ ਤਰੀਕੇ ਨੇ, ਤਾਂ 3 ਤਰੀਕੇ ਭਾਰਤੀ ਨਾਗਰਿਕਤਾ ਨੂੰ ਖਤਮ ਕਰਨ ਦੇ ਨੇ। ਸਭ ਤੋਂ ਪਹਿਲਾਂ ਤਿਆਗ, ਜੇ ਕੋਈ ਆਪਣੇ ਆਪ ਸਵੈ ਇੱਛਾ ਨਾਲ ਤਿਆਗ ਦਿੰਦਾ, ਉਸ ਤੋਂ ਬਾਅਦ ਜੇ ਕੋਈ ਦੇਸ਼ ਦਰੋਹੀ ਹੁੰਦਾ ਹੈ ਤਾਂ ਉਸਨੂੰ ਬਰਖਾਸਤ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਜੇ ਕੋਈ ਫੋਰਨ ਦੀ ਸਿਟੀਜ਼ਨਸ਼ਿਪ ਲੈ ਲੈਂਦਾ ਤਾਂ ਉਸ ਨੂੰ ਵੰਚਿਤ ਕਰ ਦਿੱਤਾ ਜਾਂਦਾ ਭਾਰਤੀ ਨਾਗਰਿਕਤਾ ਤੋਂ। ਓਕੇ ਦੋਸਤੋ, ਬੜੀ ਮਿਹਨਤ ਨਾਲ ਇਹ ਵੀਡੀਓ ਬਣਾਈ ਹੈ, ਪਲੀਜ਼ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਓ। ਐਂਡ ਜੇ ਇਹ ਵੀਡੀਓ ਬੈਨੀਫਿਸ਼ਲ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।